जस पंजाबी दे सूझवान दर्शकों का अज दे इस मुद्दा प्रोग्राम दे विच निघा स्वागत है। चारे पासे दियां खबरां ओ जिहड़ियां खबरां सुरखियां चों निकलदियां हन जिन्हां दे विचों सुरखियां निकलदियां हन अज दियां खबरां कल दा इतिहास बनदा जांदा है। जो बीत चुका है वो अज साडे सामने है पर जो आने वाला है इन्हां दे विचों असी उसकी झलक देख सकते हाँ। और ये जिहड़ी नीज है ये जिहड़ी नीज ला के वेखण की प्रक्रिया है इसनूं अगर असी दानिशमंदी दे नाल अगर असी सूझबूझ दे नाल असी अगर इसनूं ठीक परख कर सकीए तो सानूं कई आने वाली अलामतों तो असी बच सकते हाँ। असी देखते हाँ कि पिछला इतिहास जिसनूं असी बीत चुकी गल समझते हाँ पर वह बीतिया नहीं हुंदा वह साडे नाल नाल परछावें की तरह तुर रहा हुंदा है। वह मुड़ मुड़ के दोबारा किसी न किसी रूप दे विच वापस साडे सामने आता है और उस दे उत्ते जो साडा तरीकाकार होएगा जो साडा अमल होएगा जिसनूं असी जिस तरीके दे नाल उसनूं असी अपने ढंग दे नाल सामने लैके आवांगे ओ साडे आने वाले भविख नूं तय करेगा। कुछ खास सुरखियां हन जिहड़ियां अज दे इस प्रोग्राम दे विच असी तुहाडे नाल बड़ी तेज़ी नाल सांझियां करांगे। ओ कुछ सुरखियां खास जिहड़ियां सानू सारियां नूं कौमी तौर दे उत्ते और संबंध भी रखदियां हन और साडा उस दे नाल वास्ता भी है और जिहड़ियां साडे नाल वावस्ता भी हन। 1984 एक बहुत वड्डा मोड़ सी एक शार्प टर्न सी एक बहा दे विच अचानक जिस वेले एक तिखा मोड़ आ जाए कुछ इतिहास ते ऐसे वर्क हुंदे हन कुछ इतिहास ते ऐसे बाब हुंदे हन कुछ ऐसियां घटनावां हुंदियां हन जदों वो तिखा मोड़ कटदियां हन तां उस वेले बहुत जोर दी झटका लगता है और चाह के भी वो पलाया नहीं जा सकता। इतिहास अंकित हो जाता है मिटदा नहीं दबाया जाता है समय समय लई थोड़े समय लई पर एक छोटी जी घटना भी मुड़ मुड़ के सामने आती है। असी वो सारियां घटनावां नूं ज्यों ज्यों समय दे नाल असी वाचते हाँ। अज दियां जिहड़ियां सुरखियां हन वो शायद पिछलियां इन्हां घटनावां दे नाल ही संबंध रखदियां हन। 1984 तो पहले 1978 तो बाद 1978 और 1984 दे विचकार दा समा धर्म युद्ध मोर्चे दा समा सी जिस दे विच बहुत कुछ होया जिसनूं अजे तक पूरी तरह अंकित नहीं किया गया और जेकर सही मायने दे विच कह लिया जाए कि जिस तरीके दे नाल इतिहास प्रति साडा स्नेह है या इतिहास प्रति साडी जो जिम्मेवारी है उसनूं असी पूरा नहीं किया जे अज भी सानू उस दे बारे को हवाले लैने पैण तां बारों ही मिलते हैं। उन्हां घटनावां दे विच एक बहुत वड्डी घटना होई 1983 दे विच दिल्ली दे विच बंगला साहब दे बाहर सरदार प्रकाश सिंह बादल और सरदार सुरजीत सिंह बरनाला इन्हां दी अगवाई दे विच ए पेस वटा के गए और उत्थे संविधान दी तारा 25 दी कापी नूं जलाया गया। एक बहुत वड्डा मोड़ सी क्योंकि तारा 25 जिहड़ी कि आम तौर दे उत्ते ਇਹ ਕਿਹਾ ਜਾਂਦਾ ਹੈ ਹਾਲਾਂ ਇਸ ਦੇ ਉੱਤੇ ਕਾਫੀ ਕੁਛ ਵਿਚਾਰ ਦੀ ਲੋੜ ਹੈ। ਇਸ ਮੱਦ ਦੇ ਉੱਤੇ ਕਈ ਕਿਸਮ ਦੇ ਵਿਚਾਰ ਹਨ ਜਿਹੜੇ ਬੜੀ ਹੀ ਗੰਭੀਰਤਾ ਦੇ ਨਾਲ ਉਹ ਵਿਚਾਰ ਮੰਗਦੇ ਹਨ ਪਰ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਤਾਰਾ 25 ਸਿੱਖਾਂ ਦੀ ਵੱਖਰੀ ਹੋਂਦ ਨੂੰ ਪ੍ਰਵਾਨ ਨਹੀਂ ਕਰਦੀ ਇਹਨਾਂ ਨੂੰ ਸਿੱਖ ਬਤੌਰੇ ਸਿੱਖ ਦੇ तस्लीम नहीं करती परवान नहीं करती
इस करके इस तारा नूं शरेआम जलाया जाए। दिल्ली दे विच राजधानी दे विच तारा 25 नूं श्रोमणी अकाली दल दे प्रमुख आगू सरदार प्रकाश सिंह बादल ते सरदार सुरजीत सिंह बरनाला ने इस नूं साड़िया। हुण एक बयान आया है सरदार प्रकाश सिंह बादल दा कि मैं बिल्कुल उस तारा नूं ये नहीं सी जलाना चाहता, पर मेरी मजबूरी सी। इस दे लई सरदार संत हरचंद सिंह जी लौंगोवाल, श्रोमणी अकाली दल जिहड़े धर्मयुद्ध मोर्चे दे लौंगोवाल साहब जिहड़े धर्मयुद्ध मोर्चे दे डायरैक्टर सन, अकाली दल और उन्हां दा सारिआं दा मेरे ते दबाव सी, जिस करके मैनूं ये जलाना पिया। सो ये उन्होंने अपना स्पष्टीकरण दिता है। हालांकि उस तारा 25 दे बारे सरकार ने कमीशन भी बनाया और उस कमीशन ने भी निर्णय किया है कि संविधान दे विच ठीक तरीके दे नाल लोड़ींदी तब्दीली की जाए, संशोधन किया जाए, कॉन्स्टिट्यूशनल अमेंडमेंट दे राही उस तारा नूं दुरुस्त किया जाए, ताकि ये जो खदशा है, ये जो शंका है, ये दूर किया जा सके। पहली सुरखी नूं ए सी। दूसरी 1999 दे विच 300 सालां दे उत्ते जदों खालसे दा सिरजना दिवस मनाया जा रहा सी, उस वेले कैनेडा वासी सरदार पाल सिंह पुरेवाल ने एक कैलेंडर तैयार किया जिसनों नानकशाही कैलेंडर कहा गया। नानकशाही कैलेंडर 1999 दे विच लागू करना सी, छप गया, बड़ी वड्डी गिणती दे विच छपवा दिता गया, पर शुरू तो ही ये विवादां दे घेरे विच रहा। इस दी बुनियाद ही बहुत वड्डे विवादां दे घेरे विच रही, जिहड़े पटना साहब और हजूर साहब तख्त साहिबान सन उन्होंने इस नूं नहीं प्रवान किया और इस दे उत्ते बहुत ज़्यादा मतभेद सन कि ये कैलेंडर दे बारे ये विवाद बहुत ज़्यादा होण करके उस नूं 1999 दे विच छपण दे बाद श्रोमणी कमेटी वालों छाप दित्ते जाण दे बाद भी उस नूं जनतक तौर दे उत्ते जारी नहीं किया गया। बाद विच 2003 दे विच सरदार कृपाल सिंह जी बडूंगर जिस वेले उस प्रधान सन श्रोमणी गुरद्वारा प्रबंधक कमेटी दे, उस दिन जारी किया गया, मगर उस दिन दियां अखबारी रिपोर्टां भी कहिंदियां हन कि इस नूं बहुत ही एक किस्म दे सीक्रेट तरीके दे नाल, गुप्त तरीके दे नाल इस दी किसी नूं भी वेरवा नहीं दिता गया और इस नूं जारी कर दिता गया। पर शुरू तो ही ये कई विवादां विच रहा और अखीर दे विच इतना ज़्यादा इस दे ते रौला पिया, क्योंकि कई बार तरीकां ऐसियां गड़बड़ होईयां जिस दे करके कई कई गुरपुरब इहदे विच उन्हां दा बड़ा ही पंबल पूसा पैंदा रहा। श्रोमणी गुरद्वारा प्रबंधक कमेटी श्री अकाल तख्त साहब ने उस दे विच मुड़ दोबारा सोधां कीतियां और इस नूं फिर दोबारा लागू किया, पर इस दे ते भी विवाद हुंदा रहा। अज सापाल सिंह पुरेवाल जिन्हां ने इस कैलेंडर नूं बनाया है, जिहड़े इस दे बनाउण वाले हन, निर्माता हन ते उन्हां दी इजाद है, उन्होंने अमृतसर साहब दे विच एक प्रेस कॉन्फ्रेंस करके सारे दा सारा दोष श्रोमणी गुरद्वारा प्रबंधक कमेटी और श्रोमणी अकाली दल दे उत्ते मढ़िया है कि इन्हां ने जाणबुझ के इस नूं रद्द किया है, इस दे विच छेड़छाड़ कीती है, तब्दीलियां कीतियां हन। सरदार मनजीत सिंह कलकत्ता जो कि पहला श्रोमणी गुरद्वारा प्रबंधक कमेटी के सकत्र भी रहे हैं, उन्होंने इस दे उत्ते बहुत सख्त इतराज़ किया है और उन्होंने तो इत्थे तक कहा है कि ये RSS दे दबा थले इस दे विच तब्दीली कीती जा रही है। दूसरे पासे अज नवा इस साल दा चेत दा तो जड़ा शुरू हुंदा है, नवा कैलेंडर अगले साल दा
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਦੁਬਾਰਾ ਇਸ ਸਾਲ ਦਾ ਜਾਰੀ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਇੱਕ ਸੁਰਖੀ ਹੋਰ ਹੈ, ਜਿਵੇਂ ਅਸੀਂ ਅੱਗੇ ਵੀ ਕਿਹਾ ਸੀ, ਪੰਜਾਬ ਦੀ ਇੱਕ ਤਰਾਸਦੀ ਹੈ, ਇੱਕ ਖਾਸੀਅਤ ਹੈ, ਇੱਕ ਵਿਸ਼ੇਸ਼ਤਾ ਹੈ। ਇੱਥੇ ਦੀ ਭੂਗੋਲਿਕ ਸੀਮਾ ਕਦੀ ਵੀ ਸਥਿਰ ਨਹੀਂ ਰਹੀ, ਕਦੀ ਵੀ ਇੱਕ ਨਹੀਂ ਰਹੀ, ਕਿਸੇ ਨਾ ਕਿਸੇ ਵਜ੍ਹਾ ਕਰਕੇ, ਕਾਰਨ ਭਾਵੇਂ ਰਾਜਨੀਤਿਕ ਹੋਏ, ਸਮਾਜਿਕ ਹੋਏ, ਆਰਥਿਕ ਹੋਏ ਜਾਂ ਫਿਰ ਕੋਈ ਹੋਰ ਫੌਜੀ ਕਾਰਨ ਹੋ ਜਾਏ, ਇਸ ਦੀ ਸੀਮਾ ਬਦਲਦੀ ਰਹਿੰਦੀ ਹੈ। 1966 ਦੇ ਵਿੱਚ ਜਿਸ ਵੇਲੇ ਪੰਜਾਬ ਰੀਔਰਗਨਾਈਜੇਸ਼ਨ ਐਕਟ ਬਣਿਆ, ਉਸ ਵੇਲੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਇਸ ਦੇ ਤੋਂ ਪੰਜਾਬ ਤੋਂ ਬਾਹਰ ਕਰ ਦਿੱਤੇ ਗਏ ਸਨ, ਰੋਕ ਲਏ ਗਏ ਸਨ, ਇਹਨਾਂ ਦੇ ਕਈ ਇਲਾਕੇ ਵਿੱਚੋਂ ਕੱਟ ਦਿੱਤੇ ਗਏ ਸਨ। ਉਸ ਵੇਲੇ ਤੋਂ ਇਹ ਮੰਗ ਸੀ ਕਿ ਇਸ ਪੰਜਾਬ ਨੂੰ ਮੁਕੰਮਲ ਕੀਤਾ ਜਾਏ, ਉਹ ਜਿਹੜੇ ਪੰਜਾਬੀ ਬੋਲਦੇ ਇਲਾਕੇ ਇਸ ਦੇ ਵਿੱਚੋਂ ਕੱਢ ਦਿੱਤੇ ਗਏ ਹਨ, ਉਹਨਾਂ ਨੂੰ ਸ਼ਾਮਿਲ ਕੀਤਾ ਜਾਏ। ਹੋਰ ਤਾਂ ਹੋਰ ਇਹ ਕੋਈ ਅਤਕਥਨੀ ਨਹੀਂ ਹੋਏਗੀ ਕਿ ਜੇ ਕੋਈ ਇੱਕ ਸਵਾਲ ਪੁੱਛੇ, ਤੁਸੀਂ ਦੱਸੋ ਹਿੰਦੁਸਤਾਨ ਦਾ ਕੀ ਕੋਈ ਐਸਾ ਸੂਬਾ ਹੈ ਜਿਸ ਦੀ ਆਪਣੀ ਰਾਜਧਾਨੀ ਨਹੀਂ ਹੈ, ਤਾਂ ਤੁਰੰਤ ਜਵਾਬ ਮਿਲੇਗਾ ਪੰਜਾਬ। ਜਿਸ ਦੀ ਆਪਣੀ ਰਾਜਧਾਨੀ ਨਹੀਂ, ਜਿਸ ਦਾ ਆਪਣਾ ਹੈੱਡਵਰਕਸ ਨਹੀਂ, ਜਿਸ ਦਾ ਆਪਣਾ ਬਿਜਲੀ ਦੇ ਉੱਤੇ ਕੰਟਰੋਲ ਨਹੀਂ, ਜਿਸ ਦੀ ਆਪਣੀ ਹਾਈ ਕੋਰਟ ਨਹੀਂ, ਕਿਤਨੀਆਂ ਹੀ ਕੜੀਆਂ ਜਿਨ੍ਹਾਂ ਨੂੰ ਕਾਮਨ ਲਿੰਕਸ ਕਿਹਾ ਜਾਂਦਾ ਸੀ, ਉਹ ਸਾਰੀਆਂ ਦੀਆਂ ਸਾਰੀਆਂ ਰੱਖੀਆਂ ਗਈਆਂ ਔਰ ਬਰਕਰਾਰ ਕੀਤੀਆਂ ਗਈਆਂ। ਜਿਨ੍ਹਾਂ ਦੀ ਮੰਗ ਨਹੀਂ ਕੀਤੀ ਗਈ ਉਹ ਕਰ ਦਿੱਤੀਆਂ ਗਈਆਂ, ਔਰ ਜਿਹੜੀ ਇੱਕ ਕਾਮਨ ਲਿੰਕ ਸੀ, ਜਿਹੜੀ ਪੰਥ ਨੂੰ ਜੋੜਦੀ ਸੀ, ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਸੋ ਇਹ ਸਨ ਕੁਛ ਸੁਰਖੀਆਂ ਜਿਹੜੀਆਂ ਅਸੀਂ ਆਪ ਨਾਲ ਅੱਜ ਦੇ ਇਸ ਪ੍ਰੋਗਰਾਮ ਵਿੱਚ ਸਾਂਝੀਆਂ ਕੀਤੀਆਂ। ਸਾਡੀ ਕੋਸ਼ਿਸ਼ ਹੋਏਗੀ ਇੱਕ ਪੱਖ ਦੇ ਮੁੱਦੇ ਦੇ ਉੱਤੇ, ਅਸੀਂ ਅਗਰ ਸਾਡੇ ਵਿਸ਼ੇਸ਼ ਮਹਿਮਾਨ ਜੇਕਰ ਅਸੀਂ ਉਹਨਾਂ ਨੂੰ ਆਪ ਤੱਕ ਲਿਆ ਸਕੀਏ ਔਰ ਉਹਨਾਂ ਦੇ ਨਾਲ ਉਹਨਾਂ ਦਾ ਇਸ ਦੇ ਬਾਰੇ ਮੁੱਦੇ ਬਾਰੇ ਕੀ ਵਿਚਾਰ ਹੈ ਉਹ ਅਸੀਂ ਆਪ ਨਾਲ ਸਾਂਝੇ ਕਰ ਸਕੀਏ, ਔਰ ਉਹਨਾਂ ਦੇ ਵਿਚਾਰ ਦੇ ਉੱਤੇ ਫਿਰ ਤੁਹਾਡੇ ਕੀ ਵਿਚਾਰ ਹਨ, ਇਹ ਜਾਣਨਾ ਲਾਹੇਵੰਦ ਹੋਏਗਾ। ਕਿਉਂਕਿ ਹਰ ਕਿਸੇ ਨੂੰ ਇਸ ਸੰਵਾਦ ਪ੍ਰਕਿਰਿਆ ਦੇ ਵਿੱਚ ਆਪਣੇ ਵਿਚਾਰ ਰੱਖਣ ਦੀ, ਭਾਵੇਂ ਉਹ ਵਿਰੋਧੀ ਵਿਚਾਰ ਕਿਉਂ ਨਾ ਹੋਣ, ਮੁਖਤਲਫ ਕਿਉਂ ਨਾ ਹੋਣ, ਹਰ ਇੱਕ ਨੂੰ ਹੱਕ ਹੈ, ਪਰ ਇੱਕ ਸੀਮਾ ਦੇ ਅੰਦਰ ਰਹਿੰਦਿਆਂ ਹਰ ਇੱਕ ਨੂੰ ਹੱਕ ਹੈ ਆਪਣੀ ਗੱਲ ਕਰਨ ਦਾ। ਸਹੀ ਜਾਂ ਗਲਤ ਦਾ ਨਿਰਣਾ ਅਸੀਂ ਨਹੀਂ ਕਰ ਸਕਦੇ, ਕੋਈ ਵੀ ਨਹੀਂ ਕਰ ਸਕਦਾ ਸਹੀ ਕੀ ਹੈ ਅਤੇ ਗਲਤ ਕੀ ਹੈ, ਪਰ ਤੱਥਾਂ ਦੇ ਉੱਤੇ ਆਧਾਰਿਤ ਅਗਰ ਕੋਈ ਚੀਜ਼ ਹੁੰਦੀ ਹੈ ਤਾਂ ਉਸਨੂੰ ਜ਼ਰੂਰ ਵਾਚਣਾ ਚਾਹੀਦਾ ਹੈ, ਔਰ ਹਰ ਕਿਸੇ ਨੂੰ ਆਪਣਾ ਪੱਖ ਰੱਖਣ ਦਾ ਉਹ ਪੂਰਾ ਅਧਿਕਾਰ ਹੈ। ਸਾਡੀ ਕੋਸ਼ਿਸ਼ ਹੋਏਗੀ ਅਸੀਂ ਇੱਕ ਵਿਸ਼ੇਸ਼ ਮਹਿਮਾਨ ਨੂੰ ਇੱਕ ਵਿਸ਼ੇਸ਼ ਮੁੱਦੇ ਦੇ ਉੱਤੇ ਅਸੀਂ ਆਪਦੇ ਰੂਬਰੂ ਕਰੀਏ। ਸਾਡੀ ਕੋਸ਼ਿਸ਼ ਹੈ ਉਹਨਾਂ ਨਾਲ ਸੰਪਰਕ ਕਰਨ ਦੀ, ਜੇ ਹੋ ਗਿਆ ਤਾਂ ਫਿਰ ਅਗਲੇ ਸੈਗਮੈਂਟ ਦੇ ਵਿੱਚ ਤੁਹਾਡੇ ਨਾਲ ਉਹਨਾਂ ਦੀ ਮੁਲਾਕਾਤ ਹੋਏਗੀ। ਹੁਣ ਇਜਾਜ਼ਤ ਦਿਓ ਇੱਕ ਛੋਟੇ ਜਿਹੇ ਬ੍ਰੇਕ ਦਾ, ਉਸ ਦੇ ਬਾਅਦ ਮੁੜ ਮਿਲਦੇ ਹਾਂ ਇੱਕ ਵਕਫਾ। ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਵਕਫੇ ਦੇ ਬਾਅਦ ਮੁੜ ਨਿੱਘਾ ਸਵਾਗਤ ਹੈ। ਜਿਵੇਂ ਅਸੀਂ ਆਪ ਨਾਲ ਗੱਲ ਕਰ ਰਹੇ ਸੀ, ਨਾਨਕਸ਼ਾਹੀ ਕੈਲੰਡਰ ਦੀ ਅਸੀਂ ਗੱਲ ਕੀਤੀ ਸੀ ਔਰ ਉਸ ਦੇ ਵਿੱਚ ਸਾਹਿਬ ਮਨਜੀਤ ਸਿੰਘ ਕਲਕੱਤਾ ਦਾ ਬਿਆਨ ਜੋ ਅੱਜ ਉਹਨਾਂ ਨੇ ਦਿੱਤਾ ਉਸ ਦਾ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ। ਸਾਨੂੰ ਬਹੁਤ ਪ੍ਰਸੰਨਤਾ ਹੈ ਕਿ ਸਰਦਾਰ ਮਨਜੀਤ ਸਿੰਘ ਜੀ ਕਲਕੱਤਾ, ਜਿਹੜੇ ਕਿ ਸੀਨੀਅਰ ਆਗੂ ਹਨ, ਔਰ ਸੀਨੀਅਰ ਆਗੂ ਹੀ ਨਹੀਂ ਬਲਕਿ ਉਹਨਾਂ ਨੇ ਸ਼ਾਇਦ ਹੀ ਕੋਈ ਐਸਾ ਅਹੁਦਾ ਹੋਏਗਾ, ਸ਼ਾਇਦ ਹੀ ਕੋਈ ਐਸਾ ਮਹਿਕਮਾ ਹੋਏਗਾ ਜਿਸ ਦੇ ਵਿੱਚ ਪੰਥ ਸਿੱਖੀ ਦੇ ਨਾਲ ਸੰਬੰਧਿਤ ਉਸ ਮਹਿਕਮੇ ਦੇ ਵਿੱਚ ਉਹਨਾਂ ਨੂੰ ਆਪਣੀ ਕਾਰਗੁਜ਼ਾਰੀ ਔਰ ਆਪਣਾ ਕੰਮ ਕਰਨ ਦਾ ਮੌਕਾ ਨਾ ਮਿਲਿਆ ਹੋਏ। ਜੇ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਗੱਲ ਹੋਏ ਤਾਂ ਉਸ ਦੇ ਪ੍ਰਧਾਨ ਰਹੇ, ਜੇ ਮੰਤਰੀ ਦੇ ਅਹੁਦੇ ਦੇ ਉੱਤੇ ਕੰਮ ਕਰਨਾ ਉਹ ਵੀ ਅਕਾਲੀ ਦਲ ਦੀ ਨੁਮਾਇੰਦਗੀ ਕਰਦੇ ਰਹੇ, ਜੇਕਰ ਦਿੱਲੀ ਕਮੇਟੀ ਦੀ
ਅਹੁਦੇਦਾਰੀ ਦੀ ਗੱਲ ਹੈ ਉਸ ਦੇ ਵਿੱਚ ਵੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਕੱਤਰ ਦੀ ਸੇਵਾ ਉਹਨਾਂ ਨੇ ਕਾਫੀ ਸਾਲ ਕੀਤੀ। ਹੁਣ ਅੱਜ ਕੱਲ੍ਹ ਉਹ ਜਿਹੜੀ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਧਰਮ ਪ੍ਰਚਾਰ ਦਾ ਮਹਿਕਮਾ ਹੈ ਉਸ ਦੇ ਮੁਖੀ ਹਨ। ਸਰਦਾਰ ਇੰਟਰਨੈਸ਼ਨਲ ਜੋ ਮਹਿਕਮਾ ਅੰਤਰਰਾਸ਼ਟਰੀ ਬਣਾਇਆ ਗਿਆ ਹੈ ਸਰਦਾਰ ਮਨਜੀਤ ਸਿੰਘ ਜੀ ਕਲਕੱਤਾ, ਔਰ ਸਾਨੂੰ ਬਹੁਤ ਪ੍ਰਸੰਨਤਾ ਹੈ ਕਿ ਸਾਡੇ ਨਾਲ ਉਹ ਲਾਈਨ ਦੇ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੁੜੇ ਹਨ। ਕਲਕੱਤਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸ ਪੰਜਾਬੀ ਦੇ ਦਰਸ਼ਕਾਂ ਨੂੰ ਅਸੀਂ ਵੱਖ ਵੱਖ ਪੰਥਕ, ਸਮਾਜਕ ਔਰ ਹੋਰ ਮਸਲੇ ਜਿਹੜੇ ਵੀ ਸਾਡੇ ਨਾਲ ਵਾਬਸਤਾ ਹਨ ਅਸੀਂ ਉਹਨਾਂ ਤੋਂ ਆਗਾਹ ਕਰਦੇ ਹਾਂ। ਪਿੱਛੇ ਜੇ ਕਾਫੀ ਆਪ ਦੇ ਵੱਲੋਂ ਸਾ ਪਰਮਜੀਤ ਸਿੰਘ ਸਰਨਾ ਵੱਲੋਂ ਔਰ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਵੀ ਜਿਹੜੇ ਇਲੈਕਸ਼ਨ ਚੋਣ ਫਾਰਮ ਹਨ, ਅਤੇ ਜੋ ਕਿ ਆਪ ਦਾ ਵੀ ਕਾਨੂੰਨ ਨਾਲ ਵਾਸਤਾ ਹੈ ਔਰ ਇੱਕ ਕਾਨੂੰਨੀ ਮਸਲਾ ਹੈ, ਆਮ ਬਿਆਨ ਵੱਖਰੀ ਗੱਲ ਹੈ, ਪਰ ਜੇ ਇਸ ਨੂੰ ਗੰਭੀਰਤਾ ਨਾਲ ਦੇਖੀਏ ਕਿਉਂਕਿ ਇਹ ਇੱਕ ਕਾਨੂੰਨੀ ਫਾਰਮ ਹੈ ਜਿਸ ਦੇ ਉੱਤੇ ਬਹੁਤ ਜ਼ਿਆਦਾ ਸਖਤੀ ਦੇ ਨਾਲ ਤਨਕੀਦ ਔਰ ਇਤਰਾਜ਼ ਕੀਤਾ ਹੈ ਸਰਨਾ ਸਾਹਿਬ ਨੇ। ਜੋ ਅਖਬਾਰੀ ਰਿਪੋਰਟਾਂ ਹਨ, ਮੈਨੂੰ ਨਹੀਂ ਪਤਾ ਉਹ ਕਿੱਥੇ ਤੱਕ ਸਹੀ ਹਨ, ਕਿਉਂਕਿ ਇੰਡੀਅਨ ਐਕਸਪ੍ਰੈਸ ਔਰ ਟਾਈਮਸ ਆਫ ਇੰਡੀਆ ਦੀਆਂ ਰਿਪੋਰਟਾਂ ਦੇ ਵਿੱਚ ਕਿਹਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਲਾਓ ਕੀਤਾ ਹੈ ਕਿ ਪਤਤ ਦੀ ਪਰਿਭਾਸ਼ਾ ਚੇਂਜ ਕਰ ਦਿੱਤੀ ਗਈ ਹੈ, ਔਰ ਇਹ ਜਿਹੜਾ ਕੰਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਂਟੀ ਪੰਥਕ ਅਤੇ ਐਂਟੀ ਰਿਲੀਜੀਅਸ ਹੈ, ਧਰਮ ਵਿਰੋਧੀ ਵੀ ਹੈ ਅਤੇ ਪੰਥ ਵਿਰੋਧੀ ਕਾਰਵਾਈ ਹੈ। ਇਹ ਇੱਕ ਬਹੁਤ ਹੀ ਵੱਡਾ ਇਲਜ਼ਾਮ ਹੈ ਜਿਸ ਦੀ ਮਤਲਬ ਹੋਰ ਇਸ ਦਾ ਮੁਕਾਬਲਾ ਨਹੀਂ ਹੋ ਸਕਦਾ। ਸੋ ਕਲਕੱਤਾ ਸਾਹਿਬ, ਤੁਸੀਂ ਦੱਸਣਾ ਚਾਹੋਗੇ ਕਿ ਉਹ ਜਿਹੜੇ ਫਾਰਮ ਹੈ ਸ਼ਾਇਦ ਤੁਹਾਡੇ ਕੋਲ ਵੀ ਹੋਣਗੇ, ਅਤੇ ਔਰ ਅੱਜ ਦੇ ਨਹੀਂ ਉਹ ਕਈ ਸਮੇਂ ਦੇ ਫਾਰਮ ਸਾਡੇ ਕੋਲ ਵੀ ਹਨ, ਅਤੇ ਉਸ ਦੇ ਵਿੱਚ ਕੀ ਇਤਰਾਜ਼ ਯੋਗ ਕੀ ਹੈ? ਸਾਰਿਆਂ ਤੋਂ ਪਹਿਲੀ ਗੱਲ ਤਾਂ ਇਹ ਹੈ ਇਹਦੇ ਵਿੱਚ ਕਿ ਇਹ ਇਕੱਲਾ ਸਰਨਾ ਸਾਹਿਬ ਦੇ ਤਾਂ ਸੈਕੰਡਰੀ ਵਾਲਾ ਦਾ, ਮੇਰਾ ਸਭ ਤੋਂ ਪ੍ਰਾਇਮਰੀ ਇਤਰਾਜ਼ ਮੈਂ ਕੀਤੇ ਆ ਜੀ, ਪਰ ਕਮੇਟੀ ਦੇ ਕੀਤੇ ਆ, ਦਾਲ ਖਾਲਸਾ ਦੇ ਕੀਤੇ ਆ, ਅੱਜ ਸੁਧਾਰੀ ਦੇ ਕੀਤੇ ਆ, ਕਲਗਰ ਬਰਨਾਲਾ ਦੇ ਕੀਤੇ ਆ ਜੀ, ਅਕਾਲੀ ਦਲ ਰਵੀਰ ਸਿੰਘ ਹੋਣਾ ਦਾ ਜਿਹੜਾ ਉਹਨਾਂ ਦੇ ਕੀਤੇ, ਸਾਰੀਆਂ ਹੀ ਪੱਥਰ ਘੇਰਾ ਜਿਹੜੀ ਆ ਕੇ ਗੈਰ ਬਾਦਲ ਪਰਿਭਾਸ਼ਾ ਜੋ ਗੁਰਦੁਆਰਾ ਦੇ ਵਿੱਚ ਹੈ ਜੀ, ਪੂਰੀ ਪਰਿਭਾਸ਼ਾ ਦਿੱਤੀ ਜਾਵੇ, ਕਿਉਂਕਿ ਅੱਜ ਖਤਰਾ ਬਹੁਤ ਵਧਿਆ ਹੋਇਆ ਜੀ, ਔਰ ਜਿਹੜਾ ਆਪਣੇ ਸੌਦੇ ਵਾਲੇ ਨੇ ਤੇ ਜਿਹੜੇ ਪਿਆਰੇ ਵਾਲੇ ਆ, ਜਿਹੜੇ ਅਸ਼ਕੁਸ਼ ਦੇ ਮਗਰ ਲੱਗੇ ਹੋਏ ਆ ਜਾਂ ਹੋਰ ਜਿਹੜੇ ਆ ਜੀ, ਉਹਦੇ ਸਾਰੇ ਕੇਸ ਵੀ ਹੈਗੇ ਆ ਹਾਂਜੀ, ਪਰ ਸਾਰੇ ਕੇਸ ਹੋਣ ਦੇ ਬਾਵਜੂਦ ਵੀ ਉਹ ਜਿਹੜਾ ਹੈ ਉਹ ਪਰਸਨਲ ਗੁਰੂ ਨੂੰ ਮੰਨਦੇ ਹੈਗੇ ਆ, ਗੁਰੂ ਗ੍ਰੰਥ ਸਾਹਿਬ ਨੂੰ ਜੀ ਮੰਨਦੇ ਜੀ, ਕਰਕੇ ਅਸੀਂ ਕਿਹਾ ਕਿ ਤੁਸੀਂ ਸਿੱਖ ਦੀ ਪਹਿਚਾਣ, ਪਹਿਲੀ ਗੱਲ ਇਹ ਹੈ ਕਿ ਤੁਸੀਂ ਇਹ ਰੱਖੋ ਜਿਹੜਾ ਜਿਹੜੀ ਕਿ ਰਹਿਤ ਮਰਿਆਦਾ ਦੇ ਵਿੱਚ ਹੈ, ਜਿੱਥੇ ਇੱਕ ਗੁਰਦੁਆਰਾ ਐਕਟ ਦੇ ਵਿੱਚ ਹੈ ਜੀ, ਲਿਖਾ ਕੇਸਾਧਾਰੀ ਸਿੱਖਾ ਹਾਂਜੀ, ਉਹਦਾ ਵੀ ਕੋਈ ਚੈੱਕ ਨਾ ਹੁੰਦਾ, ਉਹ ਬੜੀ ਵੱਡੀ ਗੱਲ ਹੈਗੀ ਹੈ। ਤੁਸੀਂ ਪਹਿਲਾਂ ਤਾਂ ਲਿਖੋ ਕਿ ਸਿੱਖ ਕੌਣ ਹੈ, ਸਿੱਖ ਦਾ ਹੈਗਾ ਕਿ ਜਿਹੜਾ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਠੀਕ ਇੱਥੇ ਬੱਚੇ ਸਾਹਿਬ ਦੀ ਜੋਤ ਸਾਹਿਬ ਦੀ ਸਹੀ ਪੂਰਨ ਰਿਸ਼ਤਾ ਰੱਖਦਾ ਜੀ, ਉਸ ਦਾ ਕੋਈ ਗੁਰੂ ਨਹੀਂ ਜੀ, ਉਸ ਦਾ ਕੋਈ ਹੋਰ ਹਿਸਟਰੀ ਹੈਗਾ, ਇਹ ਜਿਹੜੀ ਗੱਲ ਹੈਗੀ ਹੈ ਇਹ ਸਾਡੇ ਗੁਰਦੁਆਰਾ ਐਕਟ ਦੇ ਵਿੱਚ ਵੀ ਹੈ ਹਾਂਜੀ ਵੀ ਹੈ ਜੀ, ਲਿਖੋ ਕਿ ਘੱਟ ਤੋਂ ਘੱਟ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਕੇਵਲ ਗੁਰੂ ਨਹੀਂ ਬਣਦੇ ਤੇ ਉਹ ਹੋਰ ਕਿਸੇ ਨੂੰ ਬਣਦੇ ਆ, ਹਾਂਜੀ ਠੀਕ ਹੈ, ਤੇ ਅਸੀਂ ਇਸ ਕਰਕੇ ਇਹ ਗੱਲ ਕਹੀ ਸੀਗੀ, ਉਹਨਾਂ ਨੇ ਪਹਿਲੀ ਗੱਲ ਤੇ ਇਹ ਹੈ ਕਿ ਉਹ ਗੱਲ ਸਾਡੀ ਮੰਨੀ ਨਹੀਂ ਗਈ ਹਾਂਜੀ, ਬੜੀ ਵਾਰੀ ਅਸੀਂ ਲਿਖਿਆ ਪਰ ਕਹਿੰਦੇ ਜੀ ਕੋਈ ਅਜੇ ਲੋੜ ਨਹੀਂ ਹੈਗੀ, ਮੇਰੀ ਸਾਨੂੰ ਉਹਦਾ ਸ਼ੌਕ ਇਹ ਹੋਇਆ ਕਿ ਅਸੀਂ ਸ਼੍ਰੋਮਣੀ ਕਮੇਟੀ ਹੀ ਕਹਿ ਰਹੀ ਹੈ ਕਿ ਲੋੜ ਨਹੀਂ ਹੈਗੀ ਜੀ, ਠੀਕ ਹੈ ਜੀ,
ਤੁਹਾਡਾ ਮਤਲਬ ਮੈਂ ਕਲਕੱਤਾ ਸਾਹਿਬ ਗੱਲ ਨੂੰ ਅਗਰ ਸੰਖੇਪ ਦੇ ਵਿੱਚ, ਕਿਉਂਕਿ ਸਮਾਂ ਸਾਡੇ ਕੋਲ 5-7 ਮਿੰਟ ਹੁੰਦਾ, ਤੁਸੀਂ ਤੁਹਾਡੀ ਗੱਲ ਬਹੁਤ ਅਹਿਮ ਹੈ, ਬਹੁਤ ਇੰਪੋਰਟੈਂਟ ਹੈ ਤੁਹਾਡਾ ਸੁਨੇਹਾ। ਸੋ ਤੁਹਾਡਾ ਪਹਿਲਾ ਇਤਰਾਜ਼ ਹੈਗਾ ਕਿ ਇਹਦੇ ਵਿੱਚ ਸਿੱਖ ਦੀ ਪਰਿਭਾਸ਼ਾ ਪੂਰੀ ਦੇਣੀ ਚਾਹੀਦੀ ਹੈ ਤਾਂ ਕਿ ਕੋਈ ਇਹਦਾ ਭੁਲੇਖਾ ਨਾ ਪਵੇ, ਪਹਿਲਾ ਨੁਕਤਾ। ਹੋਰ ਜੀ, ਹੋਰ ਦੂਜੀ ਗੱਲ ਇਹ ਜੀ ਕਿ ਕੇਸਾ ਹੋ ਗਿਆ ਕਿ ਕੇਸਾਦਾਰੀਆਂ ਵਾਲਾ ਹੀ ਕੇਸਦਾਰੀ ਵਾਲਾ ਜੋ ਸਾਬਤ ਸੂਰਤ ਹੈ ਉਹਦੀ ਵੋਟ ਬਣੇਗੀ ਜੀ। ਉਹਦੀ ਉਹਦੀ ਹੋਰ ਪਰਿਭਾਸ਼ਾ ਦਾ ਉਹਦੀ ਉਹ ਲਿਖ ਦਿੱਤਾ, ਪਰ ਉਹਦਾ ਸਰਟੀਫਾਈ ਕਿਹੜੇ ਕਰ ਰਿਹਾ? ਹਾਂਜੀ, ਕਿਹੜੇ ਸਰਟੀਫਾਈ ਨਹੀਂ ਕੀਤਾ? ਅਸੀਂ ਜਦੋਂ ਇਹਨਾਂ ਨੂੰ ਕਿਹਾ ਕਹਿੰਦੇ ਜੀ ਸਾਡੇ ਸਰਟੀਫਾਈ ਕਰਨ ਉਹਨਾਂ ਨੇ ਆਪ ਸਾਰੇ ਕਿਤੇ ਵੋਟ ਬਣਾਉਣ ਕਿਹੜਾ ਇਨਕਾਰ ਕਰ ਦਿੱਤਾ ਕਿ ਅਸੀਂ ਸਰਟੀਫਾਈ ਕਿੱਦਾਂ ਕਰ ਸਕਦੇ ਹਾਂ? ਹਾਂਜੀ, ਸਰਟੀਫਾਈ ਨਹੀਂ ਕੀਤਾ। ਹਾਂਜੀ, ਦੂਜੀ ਗੱਲ ਹੈਗੀ ਹੈ ਕਿ ਉਹ ਵੋਟਾਂ ਦੇ ਵਿੱਚ ਪੂਰੀ ਪਰਿਭਾਸ਼ਾ ਵੀ ਦਿੱਤੇ ਦੀ ਲਾਈ ਹੋਈ ਹੈ ਤੇ ਨਾਲ ਉਹ ਜਿਹੜਾ ਹੈਗਾ ਦਾੜੀ ਕੇਸ ਵਾਲੇ ਦੀ ਫੋਟੋ ਲਾਉਂਦੇ ਆ। ਹਾਂਜੀ, ਅਸੀਂ ਹੁਣ ਲਾਸਟ ਵਿੱਚ ਇਹ ਗੱਲ ਲਿਖੀ ਹੈ ਕਿ ਸਾਡੀਆਂ ਗੱਲਾਂ ਤੇ ਵੀ ਵਧੀਆ, ਪਰ ਅਸੀਂ ਕਹਿੰਦੇ ਹਾਂ ਕਿ ਘੱਟੋ ਘੱਟ ਫੋਟੋ ਲਾਓ। ਤੁਸੀਂ ਫੋਟੋ ਆਈਡੈਂਟੀ ਕਾਰਡ ਹਿੰਦੁਸਤਾਨ ਦੀ ਜਨਰਲ ਇਲੈਕਸ਼ਨ ਦੇ ਵਿੱਚ ਇੰਟਰੋਡਿਊਸ ਹੋ ਚੁੱਕਾ ਹੋਇਆ ਜੀ, ਜੇਕਰ ਦਿੱਲੀ ਗੁਰਦੁਆਰਾ ਇਲੈਕਸ਼ਨ ਚ ਤੁਸੀਂ ਇੰਟਰੋਡਿਊਸ ਕਰ ਰਹੇ ਹੋ ਜੀ, ਪੰਜਾਬ ਇਲੈਕਸ਼ਨ ਦੇ ਵਿੱਚ ਕੋਈ, ਤੁਹਾਡਾ ਮਤਲਬ ਪਹਿਲਾ ਇਤਰਾਜ਼ ਹੈਗਾ ਕਿ ਇਹਦੇ ਚ ਸਿੱਖ ਦੀ ਪੂਰੀ ਪਰਿਭਾਸ਼ਾ ਦਿੱਤੀ ਜਾਏ, ਦੂਜਾ ਹੈਗਾ ਇਹਦੇ ਚ ਫੋਟੋ ਲੱਗੇ, ਹੋਰ ਤੀਸਰਾ? ਉਹ ਤੀਸਰਾ ਫਿਰ ਹੈਗਾ ਜੀ ਕਿ ਇਹਨਾਂ ਨੇ ਜਿਵੇਂ ਉਹਦੇ ਵਿੱਚ ਲਿਖ ਦਿੱਤਾ ਹੈਗਾ ਕਿ ਤੂੰ ਬਰਫਾਨ ਨਾ ਕਰਦਾ ਹੋਵੇ, ਮਗਰ ਬਰਫਾਨ ਸ਼ਬਦ ਤਾਂ ਕੋਈ ਸਿੱਖੀ ਦਾ ਗੁਰਮਤ ਦਾ ਹੈ ਹੀ ਨਹੀਂ। ਹਾਂਜੀ, ਕਿਸੇ ਜਗ੍ਹਾ ਤੇ ਉੱਤਰ ਹੀ ਆਉਂਦਾ, ਹਾਂਜੀ ਜਗ੍ਹਾ ਪਾਕੂ ਸੇਵਰ ਲਾ ਕੀਤਾ ਜਾਏ, ਪਤਾ ਹੀ ਹੈ ਜੀ ਕਿ ਹੈ ਤਾਂ ਹਰ ਪਾਕੂ ਰੇਟ ਜੀ ਬਾਲਵੇ ਦੇ ਵਿੱਚ ਵਿਸ਼ੇਸ਼ ਕਰਕੇ, ਪਰ ਜਿਹੜਾ ਦੈਵਤ ਅਪਕਾ ਦਾ ਤੀਜਾ ਸਾਰਾ ਪਾਕੂ, ਉਹ ਜਿਹੜਾ ਸੁੱਕਾ ਤੰਬਾਕੂ ਜਿਹਨੂੰ ਜਰਦਾ ਕਹਿੰਦੇ ਜੀ ਜੀ, ਉਹ ਖਾਂਦੇ ਆ ਜਾਂ ਕੋਈ ਪਾਲ ਜੀ ਕੇ ਦਰ ਪਾਕੂ। ਹਾਂਜੀ, ਮੈਂ ਸਮਝ ਗਿਆ ਤੁਹਾਡਾ ਮਤਲਬ। ਉਹਦੇ ਵਿੱਚ ਤੁਹਾਡਾ ਇਤਰਾਜ਼ ਹੈ ਕਲਕੱਤਾ ਸਾਹਿਬ ਕਿ ਉਹਦੇ ਵਿੱਚ ਧੂਮਰਪਾਨ ਜਿਹੜਾ ਲਿਖਿਆ ਹੈ ਅਤੇ ਉਹ ਤੁਹਾਡਾ ਮਤਲਬ ਉਹਦੇ ਵਿੱਚ ਸਾਰਾ ਕੁਛ ਹੋਣਾ ਚਾਹੀਦਾ, ਇਹੀ ਹੈ ਤੀਸਰਾ? ਠੀਕ ਹੈ, ਬੇਨਤੀ ਹੈ ਕਲਕੱਤਾ ਸਾਹਿਬ, ਜਿਹੜਾ ਪਹਿਲਾ ਹੈਗਾ ਮੇਰਾ, ਮੈਂ ਇੱਕ ਚੌਕੇ ਕਾਨੂੰਨ ਦੇ ਵਿਦਿਆਰਥੀ ਹੋਣ ਦੇ ਨਾਤੇ ਵੀ, ਇਹ ਜਿਹੜਾ ਫਾਰਮ ਹੈ ਇਹ ਇੱਕ ਸਟੈਚੂਟਰੀ ਫਾਰਮ ਹੈ, ਕਾਨੂੰਨੀ ਫਾਰਮ ਹੈ, ਇਹ ਕਿਸੇ ਇੱਕ ਦਾ ਵਿਅਕਤੀ ਦਾ ਬਣਾਇਆ ਨਹੀਂ, ਇਹ ਨਿਯਮਾਂ ਦੇ ਅਧੀਨ ਨਿਯਮ 3(1) ਅੰਡਰ ਸਿੱਖ ਗੁਰਦੁਆਰਾ ਐਕਟ 1925 ਦੀ ਧਾਰਾ 2(11) ਦੇ ਮੁਤਾਬਕ ਉਹਦੇ ਵਿੱਚ ਇੱਕ ਡਿਕਲਰੇਸ਼ਨ ਹੈ ਔਰ ਉਹਦੇ ਵਿੱਚ ਇੱਕ ਕਲੀਅਰ ਲਿਖਿਆ ਹੋਇਆ ਹੈ, ਉਹਨੇ ਜਿਸ ਬੰਦੇ ਨੇ ਬਣਾਉਣਾ ਹੈ ਉਹਨੇ ਡਿਕਲੇਅਰ ਕਰਨਾ ਹੈ ਕਿ ਮੈਂ ਕੇਸਾਧਾਰੀ ਸਿੱਖ ਹਾਂ, ਨਾਲ ਉਸਨੇ ਕਿਹਾ ਕਿ ਮੈਂ ਪਤਤ ਨਹੀਂ ਹਾਂ, ਇਹ ਦੋ ਚੀਜ਼ਾਂ, ਔਰ ਜਿਹੜੀ ਪਤਤ ਦੇ ਵਿੱਚ ਉਹਦੇ 'ਚ ਅੱਗੇ ਕਲੈਰੀਫਾਈ ਵੀ ਕੀਤਾ, ਹਾਲਾਂ ਲੋੜ ਨਹੀਂ ਸੀ ਕਿਉਂਕਿ ਐਕਸਪਲੇਨੇਸ਼ਨ ਨਹੀਂ ਹੁੰਦੀ, ਉਹਦੇ 'ਚ ਲਿਖਿਆ ਹੈ ਕਿ ਪਤਤ ਦਾ ਅਰਥ ਅਜਿਹਾ ਵਿਅਕਤੀ ਹੈ ਜਿਹੜਾ ਕੇਸਾਧਾਰੀ ਸਿੱਖ ਹੁੰਦੇ ਹੋਏ ਆਪਣੀ ਦਾੜੀ ਜਾਂ ਕੇਸ ਕੱਟਦਾ ਹੈ ਜਾਂ ਸ਼ੇਵ ਕਰਦਾ ਹੈ, ਜਾਂ ਜਿਹੜਾ ਅੰਮ੍ਰਿਤ ਛੱਕਣ ਮਗਰੋਂ 4 ਕੁਰੈਤਾਂ ਵਿੱਚੋਂ ਕੋਈ ਇੱਕ ਜਾਂ ਵਧੀਕ ਕੁਰੈਤ ਕਰਦਾ ਹੈ, ਉਹ ਪਤਤ ਹੈ। ਸੋ ਸਾਰੇ ਤਾਂ ਸੇਫਗਾਰਡ ਦੇ ਦਿੱਤੇ, ਉਹਦੇ ਵਿੱਚ ਕੇਸਾਧਾਰੀ ਸਿੱਖ, ਸਿੱਖ ਦੀ ਪਰਿਭਾਸ਼ਾ ਗੁਰਦੁਆਰਾ ਐਕਟ ਦੀ ਸੈਕਸ਼ਨ 2 ਦੇ ਵਿੱਚ ਬਹੁਤ ਸਪਸ਼ਟ ਦੇ ਦਿੱਤੀ, ਔਰ ਜਦੋਂ ਵੀ ਆਏਗਾ ਬਾਅਦ ਵਿੱਚ ਵੀ ਡਿਕਲਰੇਸ਼ਨ ਆਉਂਦਾ ਹੈ ਅਤੇ ਉਹ ਐਕਟ ਦੇ ਅੰਡਰ ਹੈ। ਅੱਛਾ, ਤੀਸਰਾ ਜਿਹੜਾ ਆਪ ਜੀ ਕਹਿ ਰਹੇ ਹੋ ਕਿ ਬਿਲਕੁਲ ਸਹੀ ਹੈ ਕਿ ਉਹਦੇ ਵਿੱਚ ਚਾਂਸਿਸ ਹੈ ਫੋਟੋ ਲੱਗ ਜਾਏ, ਬੜੀ ਚੰਗੀ ਗੱਲ ਹੈ, ਪਰ ਇਹ ਤਾਂ ਇੱਕ ਸਟੈਚੂਟਰੀ ਫਾਰਮ ਹੈ, ਜਦੋਂ ਪ੍ਰੋਸੈਸ ਸਟਾਰਟ ਹੋ ਜਾਂਦਾ ਉਸ ਤੋਂ ਬਾਅਦ ਉਹਦਾ ਇਹ ਹੈ ਕਿ ਵੋਟਰ ਲਿਸਟਾਂ ਛਪਦੀਆਂ, ਕਿਸੇ ਨੂੰ ਕੋਈ ਇਤਰਾਜ਼ ਹੋਏ ਉਹਦੇ 'ਤੇ ਇਤਰਾਜ਼ ਕਰ ਸਕਦਾ, ਡਿਪਟੀ ਕਮਿਸ਼ਨਰ ਉਹਨਾਂ ਸਾਰੇ ਇਤਰਾਜ਼ਾਂ ਦਾ ਨਿਪਟਾਰਾ ਕਰਦਾ, ਕਿਉਂਕਿ ਇਹ ਲਿਸਟਾਂ ਛਾਪ ਦਿੱਤੀਆਂ ਗਈਆਂ SDM ਨੇ, ਡਿਪਟੀ ਕਮਿਸ਼ਨਰ ਨੇ ਹਰ ਜ਼ਿਲ੍ਹੇ 'ਚ, ਕੀ ਤੁਸੀਂ ਕੋਈ ਉਪਰਾਲਾ ਕੀਤਾ ਅਗਰ ਕਿਸੇ ਦੀ ਗਲਤ ਵੋਟ ਬਣੀ ਹੈ ਉਸ ਨੂੰ ਕੱਟ ਦਿੱਤਾ ਜਾਏ? ਮੈਨੂੰ ਯਾਦ ਹੈ ਪਿਛਲੀ ਇਲੈਕਸ਼ਨ ਦੇ ਵਿੱਚ ਜਲੰਧਰ ਦੇ ਵਿੱਚ 350 ਵੋਟ ਗਲਤ ਸੀ, ਉਹ ਕੱਟ ਦਿੱਤੀ ਗਈ ਐਤਕੀ ਅਮੈਂਡਮੈਂਟ ਨਾਲ। ਤੁਸੀਂ ਬੜਾ ਚੰਗਾ ਕੀਤਾ, ਸਾਰਿਆਂ ਨੇ ਮਿਲ ਕੇ ਪੂਰੇ ਪੰਥਕ ਤੌਰ ਦੇ ਉੱਤੇ ਕੇਵਲ ਕੇਸਾਧਾਰੀ ਸਿੱਖ ਲਈ ਹੈ, ਸਹਿਜਧਾਰੀ ਸਿੱਖ ਦੀ ਪਰਿਭਾਸ਼ਾ ਵਿੱਚੋਂ ਹਟਾ ਦਿੱਤੀ ਗਈ, ਉਹ ਮੈਂਬਰ ਨਹੀਂ ਬਣ ਸਕਦਾ, ਉਹ ਖਤਰਾ ਖਤਮ ਹੋ ਗਿਆ।
ਹੁਣ ਜੇ ਕੋਈ ਅਗਰ ਗਲਤ ਡਿਕਲਰੇਸ਼ਨ ਕਰ ਰਿਹਾ ਜੇ ਦੇਹਧਾਰੀ ਨੂੰ ਮੰਨਣ ਵਾਲਾ ਕਿ ਮੈਂ ਕੇਸਾਧਾਰੀ ਸਿੱਖ ਹਾਂ ਔਰ ਉਹਦੇ 'ਚ ਲਿਖਿਆ ਹੈ ਕਿ ਇੱਕ ਸਿੱਖ ਕੌਣ ਹੈ ਉਹ ਸਾਰਾ ਕੁਛ ਹੈ ਔਰ ਪਤ ਦੀ ਪਰਿਭਾਸ਼ਾ ਵੀ ਦੇ ਦਿੱਤੀ ਗਈ ਫਿਰ ਇਹਦੇ ਵਿੱਚ ਕਿੱਥੇ ਸਾਨੂੰ ਖਤਰਾ ਮਹਿਸੂਸ ਹੋ ਰਿਹਾ ਮੈਂ ਗੱਲ ਕਹਿੰਦਾ ਜੀ ਕਿ ਜਿਹੜੀਆਂ ਗੱਲਾਂ ਇਲੈਕਸ਼ਨ ਕਮਿਸ਼ਨ ਨੇ ਕੀਤੀਆਂ ਨੇ ਜੀ ਉਹ ਸਾਰੀਆਂ ਹੀ ਗਲਤ ਕੀਤੀਆਂ ਔਰ ਗਲਤ ਨਹੀਂ ਮੈਂ ਕਲਕੱਤਾ ਸਾਹਿਬ ਇਲੈਕਸ਼ਨ ਕਮਿਸ਼ਨਰ ਨੇ ਕੀ ਕਿਹਾ ਨਹੀਂ ਕਿਹਾ ਸਾਡੇ ਮੇਰੀ ਨਹੀਂ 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 ਮੇਰੀ ਬੇਨਤੀ ਸੁਣੋ ਨਹੀਂ ਨਹੀਂ ਮੈਂ ਮੈਂ ਇਲੈਕਸ਼ਨ ਚੈੱਕ ਹੋਣਗੇ ਜੀ ਉਹਦੇ ਦਾੜੀ ਕੇਸ ਆਪੇ ਚੈੱਕ ਹੋ ਜਾਣਗੇ ਮੈਂ ਕਲਕੱਤਾ ਸਾਹਿਬ ਜਾ ਕੇ ਇਤਰਾਜ਼ ਕੀਤਾ ਸੀ ਇਹਦੇ ਅਜੇ ਫਾਰਮ जी कलकत्ता साहब मैं बेनती करा कि जिहड़ी अगर तुसी बिल्कुल सही कह रहे हो क्योंकि कानून दे मुताबक जिहड़े फॉर्म इनकम टैक्स दे रिटर्न है दूसरे फॉर्म है कस्टम्स दे है उहदे विच कोई पाबंदी नहीं जिहड़ा मर्जी उहनूं छाप सकदा है आम पब्लिशर छापदा है अगर कोई तुसी भी छाप के वंडदे हो उहदे विच कोई इतराज़ नहीं पर सवाल है कि इह मैनूं पता है कि निजी तौर दे उत्ते भी कि उह लिस्टां उन्होंने डिकलेयर कीतियां अगर तुहानूं लगदा है ਤੁਸੀਂ ਕਿਉਂ ਨਹੀਂ ਐਸਾ ਉਪਰਾਲਾ ਕੀਤਾ ਜਾਂਦਾ ਕਮੇਟੀ ਬਣਾ ਕੇ ਉਹਨਾਂ ਨੂੰ ਚੈੱਕ ਕਰਕੇ ਉਹਦੇ 'ਤੇ ਇਤਰਾਜ਼ ਫਾਈਲ ਕੀਤਾ ਜਾਏ ਤਾਂ ਕਿ ਉਹ ਆਪੇ ਨਿਕਲ ਜਾਣਗੇ ਪਰ ਉਹਦੇ ਵਿੱਚ ਅਗਰ ਉਸ ਕਮਿਸ਼ਨਰ ਨੇ ਅਗਰ ਕੋਈ ਬਿਆਨ ਦਿੱਤਾ ਉਹਦੀ ਕੋਈ ਵੈਲਿਊ ਨਹੀਂ ਗੱਲ ਤਾਂ ਇਹ ਸਟੈਚੂਟਰੀ ਫਾਰਮ ਜਿਹੜਾ ਸਾਡੇ ਸਾਹਮਣੇ ਪਿਆ ਇਸ ਫਾਰਮ ਦੇ ਵਿੱਚ ਕੋਈ ਕਮੀ ਲੱਗਦੀ ਹੈ ਇਹ ਫਾਰਮ ਦੀ ਬੜੀ ਵੱਡੀ ਕਮੀ ਹੈ ਜੀ ਨਹੀਂ ਜਿਸ ਤਰ੍ਹਾਂ ਤੁਸੀਂ ਜੀ ਜਿਹੜੇ ਤੁਸੀਂ ਤੁਹਾਨੂੰ ਜੀ ਹਰ ਇੱਕ ਸਮੇਂ ਦੀ ਲੋੜ ਹੁੰਦੀ ਹੈ ਜੇ ਕਿਹਾ ਹੈ ਕਿ ਤੁਸੀਂ ਜਾ ਕੇ ਨਾਲ ਉਹ ਗੁਰਦੁਆਰਾ ਗੁਰਦੁਆਰਾ ਇਲੈਕਸ਼ਨ ਗੁਰਦੁਆਰਾ ਜਿਹੜਾ ਐਕਟ ਹੈ ਉਹਦੇ ਜਿਹੜੀ ਪਰਿਭਾਸ਼ਾ ਦਿੱਤੀ ਹੈ ਉਹ ਪਰਿਭਾਸ਼ਾ ਵੀ ਨਾਲ ਦੱਸੀ ਜਾਓ ਲੋਕਾਂ ਨੂੰ ਜਾਂ ਨਾਲ ਲਾ ਦਿਓ ਨਾਲ ਐਨਕਲੋਜ਼ਰ ਕਰ ਦਿਓ ਨਾਲ ਅਟੈਚ ਕਰ ਦਿਓ ਤੇ ਕੋਈ ਵੀ ਗੱਲ ਕਰ ਦਿਓ ਉਹਦੇ 'ਚ ਕੀ ਇਤਰਾਜ਼ ਹੈ ਕਿਉਂਕਿ ਜਿਹੜਾ ਅੱਜ ਖਤਰਾ ਹੈ ਉਹ 1925 ਦੀ ਤਰੀਕ ਹੀ ਹੈਗਾ ਕਲਕੱਤਾ ਸਾਹਿਬ ਤੁਸੀਂ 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 ਕਦੋਂ ਰਹੇ ਸਕੱਤਰ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਕਦੋਂ ਰਹੇ ਸੀਗੇ ਉੱਨੀ ਸੌ ਅਠਾਨਵੇਂ ਤੱਕ ਪਰ ਇਹ ਫਾਰਮ ਤਾਂ ਉਸ ਤੋਂ ਵੀ ਪੁਰਾਣੇ ਹੈਗੇ ਹੈ ਬਲਕਿ ਮੇਰੇ ਕੋਲ 2001 ਦਾ ਵੀ ਫਾਰਮ ਹੈ ਅਤੇ ਇਹ ਤਾਂ ਇੰਨੀਆਂ ਇਲੈਕਸ਼ਨਾਂ ਹੋਈਆਂ ਸਾਨੂੰ ਚਾਹੀਦਾ ਨਹੀਂ ਕਿ ਅਗਰ ਕੋਈ ਹੈ ਅਸੀਂ ਉਸ ਤੋਂ ਪਹਿਲੇ ਕਿਉਂਕਿ ਜਦੋਂ ਇਲੈਕਸ਼ਨ ਪ੍ਰੋਸੈਸ ਸਟਾਰਟ ਹੋ ਜਾਏ ਫਿਰ ਇਹਨੂੰ ਰੋਕਣਾ ਪੋਸੀਬਲ ਨਹੀਂ ਹੁੰਦਾ ਨਹੀਂ ਮੈਂ ਮੇਰੀ 1998 ਤੋਂ ਪਹਿਲਾਂ ਜਿਹੜਾ ਹੈਗਾ ਜੀ ਉਹਦੇ ਵਿੱਚ ਕੋਈ ਜਿਹੜਾ ਹੈਗਾ ਜਿਹੜਾ ਇਲੈਕਸ਼ਨ ਲੜਦਾ ਜਾਂ ਲੜਾਉਂਦਾ ਉਹ ਉਹਦਾ ਗੱਲਾਂ ਵੱਲ ਧਿਆਨ ਪਹਿਲੀ ਤਾਂ ਗੱਲ ਕਰ ਦੂਜੀ ਗੱਲ ਸਭ ਤੋਂ ਵੱਡੀ ਇਹ ਹੈ ਕਿ ਉਦੋਂ ਕਿਹੜਾ ਸੱਤਾ ਸੌਦਾ ਝੂਠਾ ਸੌਦਾ ਜਾਂ ਰਾਤ ਸਾਡਾ ਕਲੈਸ਼ ਚੱਲ ਰਿਹਾ ਸੀ ਜੀ ਜੀ 1996 ਚੋਣਾ ਹੋਈਆ ਭਰਿਆਰੇ ਵਾਲੇ ਦਾ ਕਿਹੜਾ ਕਲੈਸ਼ ਚੱਲ ਰਿਹਾ ਸੀ ਆਸ਼ੂਪੋਸ਼ ਦਾ ਕਿਹੜਾ ਕਲੈਸ਼ ਚੱਲ ਰਿਹਾ ਸੀ ਜੀ ਜੀ ਇਹ ਗੱਲਾਂ ਅੱਜ ਦੀਆਂ ਨੇ ਜੀ ਤੇ ਉੱਪਰ ਉਹਦੇ ਵਿੱਚ ਕਿਹਾ ਗੁਰਦੁਆਰਾ ਇੱਕ ਦੇ ਮੁਤਾਬਕ ਕਿਹਾ ਇੱਕ ਰਹਿਤ ਮਰਿਆਦਾ ਦੇ ਮੁਤਾਬਕ ਕਿਹਾ ਜੇ ਕਿਹੜ ਕਲੋਜ਼ਰ ਲਾਲ ਲਾ ਦੇਦੇ ਜੀ ਨਾਲ ਇੱਕ ਪਰਚੀ ਇੱਕ ਪਰਚੀ ਹੋਰ ਛਪੀ ਹੁੰਦੀ ਉਹਦੇ ਨਾਲ ਭਾਰਤ ਫਾਰਮ ਦੇ ਤੁਹਾਡਾ ਮਤਲਬ ਹੈਗਾ ਕਿ ਤੁਸੀਂ ਆਪ ਜੀ ਦੱਸਣਾ ਚਾਹੁੰਦੇ ਹੋ ਕਿ ਇਹਦੇ ਵਿੱਚ ਕਮੀ ਨਹੀਂ ਹੈ ਇਹਦੇ ਨਾਲ ਹੋਰ ਕੀਤਾ ਜਾਂਦਾ ਤੇ ਜ਼ਿਆਦਾ ਚੰਗਾ ਹੁੰਦਾ ਨਹੀਂ ਨਹੀਂ ਮੇਰਾ ਮਤਲਬ ਹੈ ਜਦੋਂ ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਤੁਸੀਂ ਸਾਨੂੰ ਝੂਠੇ ਐਸ਼ੋਰੈਂਸ ਦੇ ਰਹੇ ਹੋ ਕਿ ਦਾੜੀ ਕੇਸ ਤਾਂ ਹਰ ਬੰਦਾ ਚੈੱਕ ਕਰੇਗਾ ਜਿਹੜਾ ਬੰਦਾ ਉਹਦੇ ਤੇ ਦਸਖਤ ਕਰੇਗਾ ਅਫਸਰ ਅੱਗੋਂ ਜੀ ਦੀ ਡਿਊਟੀ ਹੋਏਗੀ ਹੁਣ ਤਾਂ ਕਿਸੇ ਅਫਸਰ ਨੇ ਤੇ ਉਹ ਚੈੱਕ ਨਹੀਂ ਕੀਤਾ ਅਫਸਰ ਹਿੰਦੂ ਅਫਸਰ ਬੈਠੇ ਸੀਗੇ ਉਹਨਾਂ ਨੂੰ ਵੀ ਪਤਾ ਲੱਗੇ ਉਹਨਾਂ ਨੇ ਕੋਈ ਚੈੱਕ ਨਹੀਂ ਕੀਤਾ ਤੇ ਉਹਨਾਂ ਨੇ 36 ਲੱਖ ਫਾਰਮ ਇਕੱਠੇ ਹੀ ਲੈ ਲਿਆ ਤੇ ਉਹਦੇ ਨਾਲ ਮੁਤਾਬਕ ਸੱਤਾ ਦੇ ਨਾਲ 36 ਲੱਖ ਜੇ 52 ਲੱਖ ਸਾਰੇ ਬੜੇ ਆ ਅਖਬਾਰੀ ਬਿਆਨ ਅੰਮ੍ਰਿਤਸਰ ਸੈਂਟਰਲ ਹੈ ਅੰਮ੍ਰਿਤਸਰ ਜਿਹੜੀ ਪੂਰਬੀ ਹੈ
ਠੀਕ ਹੈ ਅੰਮ੍ਰਿਤਸਰ ਦੇ ਠੀਕ ਸੋ ਸਾਡਾ ਸਮਾਂ ਇਜਾਜ਼ਤ ਨਹੀਂ ਦਿੰਦਾ ਸੋ ਆਪ ਜੀ ਦਾ ਇਹ ਕਹਿਣਾ ਹੈ ਕਿ ਫਾਰਮ ਜਿਹੜੇ ਹੈ ਇਹਦੇ ਨਾਲ ਜੀ 10,000 ਤੋਂ ਵੱਧ ਵੋਟਾਂ ਦੇ ਐਡਰੈਸ ਠੀਕ ਹੈ ਠੀਕ ਹੈ ਜੀ ਠੀਕ ਹੈ ਜਿਹੜੀ ਲਿਖਿਆ ਜੀ ਜਿਹੜਾ ਜਿਹੜਾ ਜਿਹਦਾ ਦਾ ਨਾਮ ਜਨਰਲ ਇਲੈਕਸ਼ਨ ਬਸੀ ਲਿਖਿਆ ਜੀ ਜੀ ਉਹਦਾ ਦਾ ਨਾਮ ਇਹਦਾ ਸਹੀ ਕਰਕੇ ਪਾ ਠੀਕ ਠੀਕ ਹੈ ਸੋ ਕਲਕੱਤਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਇਹ ਇਲੈਕਸ਼ਨ ਪਾਸ ਹੋਏਗੀ ਇਹ ਇਲੈਕਸ਼ਨ ਦਾ ਇੱਕ ਕੈਂਡੀਡੇਟ ਵੀ ਚੈਲੰਜ ਕਰ ਨੂੰ ਫਿਰਦਾ ਠੀਕ ਠੀਕ ਹੈ ਤੇ ਇਹਦਾ ਮੁੱਦਾ ਉੱਤੇ ਬੱਢੀ ਹੈ मेरे ख्याल है तुहाड़ा संदेह जिहड़ा तुहाड़ा संदेश है जिहड़ा तुहाड़ा इतराज़ है वह पूरी तरह पहुँच गए है कि इन फार्मा दे नाल पूरी तरह वेरवा देना चाहिए ताकि किसी किस्म की कोई गलती का ना होए और नाल तस्वीर लगनी चाहिए जी बाकी छोड़ो बाकी ठीक है जी बहुत बहुत धन्यवाद कलकत्ता साहब ते आप जी का समा देन दा और इस चीज़ नू इस अहम मुद्दे नू क्लीयर करन दा आप दे बहुत बहुत धन्यवादी हैं वाहिगुरु जी का खालसा वाहिगुरु जी की फतेह सो ए सन कलकत्ता साहब हुण एक समा है बहुत छोटे जे क्विक ब्रेक दा उस दे बाद असी मुड़ आप तक हाजिर होंदे हां जस पंजाबी दे सूझवान दर्शकों का ब्रेक के बाद मुड़ निघा स्वागत है अज के इन अहम मुद्दों के उत्ते आपने सामनजीत सिंह कलकत्ता के विचार सुने किस तरीके दे नाल उन्हां फार्मां दे विच जो तब्दीली है या जो उन्हां दे इतराज़ हन तुसी सानू अपने विचारां नाल अवगत करा सकते हो सो ये जो चोणां हन श्रोमणी गुरद्वारा प्रबंधक कमेटी दियां जिवें असी कोशिश की कि कलकत्ता साहब अपना पक्ष जिहड़ा उन्होंने रखिया है उसनू पूरी तरह क्लीयर करन क्योंकि गल किसी एक तड़े का नहीं किसी व्यक्ति का नहीं ये पूरे पंथ का मसला है इलैक्शन चोणा उस दे विच चोणा जितण दे लई हर तरीका हर हथकंडा वरतिया जाता है पर घट्टो घट कानूनी तौर दे उत्ते कोशिश होनी चाहीदी है कि कोई भी जो लूप होल है वो ना रह जाए क्योंकि हर वारी इस दे विच फिर कई तकलीफां दा ये बायस बनता है जिहड़े ये फार्म हन ये हुण दे नहीं हन पुराने भी फार्म यही चले आ रहे हन पर जे समय दे अनुसार जे किसी तब्दीली दी लोड़ है हालां दिल्ली गुरद्वारा कमेटी दा जिहड़ा फार्म है जिहड़ी दिल्ली गुरद्वारा कमेटी दे एक्ट दे विचों परिभाषा है वो बहुत ही कमाल दी है जिहड़ी कि पार्लीमेंट ने पास की है और श्रोमणी गुरद्वारा प्रबंधक कमेटी की भी मंग सी कि उही परिभाषा ऑल इंडिया गुरद्वारा एक्ट के उत्ते लागू की जाए हैलो हैलो हाँ जी हाँ जी लांबा साहब वाहेगुरु जी का खालसा वाहेगुरु जी की फतेह हाँ जी वाहेगुरु जी की फतेह कौन बोल रहे जी मैं गुरिंदर सिंह बोल रहा जी कैलिफोर्निया तो हाँ जी दसो जी लांबा साहब मैं सुनया जी साहब जो कह रहे सन जी ਇਹ ਫਾਰਮ ਉਹਨਾਂ ਕਾਫੀ ਦੇਰ ਇਹਦੇ ਜਨਰਲ ਸੈਕਟਰੀ ਰਹੇ ਨੇ ਐਸਪੀਪੀ ਸੀਗੇ ਉਹਨਾਂ ਦੇ ਹੁੰਦਿਆਂ ਵੀ ਹੈਗੇ ਸਰ ਜੀ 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 ਹੁਣ ਉਹਨਾਂ ਕੋਲ ਅਹੁਦਾ ਨਹੀਂ ਗਾ ਹੁਣ ਉਹਨਾਂ ਨੂੰ ਮਤਲਬ ਕਿ ਉਹਨਾਂ ਨੇ ਇਹ ਪੋਲਿਟਿਕਸ ਆ ਮੇਰੇ ਖਿਆਲ ਦੇ ਵਿੱਚ ਜਿਹੜੀ ਕਰ ਰਹੇ ਨੇ ਸੰਦੇ ਦੇ ਨਾਲ ਮਿਲੇ ਹੋਏ ਨੇ ਤੇ ਮਤਲਬ ਕਿ ਦਿੱਲੀ ਤੋਂ ਉਹਨੂੰ ਇੱਥੇ ਮਤਲਬ ਕਿ ਇਹ ਜਿਹੜੇ ਆ ਸ਼੍ਰੋਮਣੀ ਕਮੇਟੀ ਪੰਜਾਬ ਦੀ ਜਿਹੜੀ ਆ ਉੱਥੇ ਕਬਜ਼ਾ ਕਰਨਾ ਚਾਹੁੰਦੇ ਨੇ ਇਹ ਡਲਟੀ ਪੋਲਿਟਿਕਸ ਹੈ ਇਹਦੇ ਤੇ ਕੁਛ ਨਹੀਂ ਇਹੋ ਜਿਹਾ जे तुसी मुद्दे दे उत्ते अगर गल करोगे ओ ज्यादा चंगी गल है साडे होर भी दर्शकां नूं है कि जिहड़ी गल है ओ फार्म दे बारे कानूनी तौर दे उत्ते कानूनी फार्म है जे अगर इहदे विच कोई शक या शंका है अगर जे कोई होर तब्दीली या सुझाव अगर कोई हन तो श्रोमणी कमेटी नूं दित्ते जा सकते हैं सरकार नूं दित्ते जा सकते हैं केंद्र सरकार का महकमा है केंद्र सरकार ने इन्हां नूं पास करना है उस दे उत्ते कीता जा सकदा ते इहदे च कोई इतराज़ नहीं
कि जेकर कोई जिहड़ी तब्दीली जिहड़ी फायदेमंद हो सके असी उस नूं जरूर करन दी कोशिश करिए। बाकी होर जिहड़े दूसरे मुद्दे हन जदों उन्हां दा समां आएगा उहदे ते असी उन्हां दे बारे विचार करांगे। बहुत बहुत धन्नवाद तुहाडा, शुक्रिया, थैंक यू। वाहिगुरू जी का खालसा, वाहिगुरू जी की फतेह। सो ये जिहड़े फॉर्म हन इन्हां दे उत्ते, हैलो, हाँ जी, सो ये जिहड़ा बहुत ही पखदा मसला है और जिहड़ा कि सानू सारिआं नू काफ़ी गंभीरता दे नाल इसका साढ़े नाल संबंध भी रखता है, क्योंकि अगर गुरद्वारा प्रबंध दे विच कई वक्त कोशिश होंदी है कई गलत अंसर इस दे उत्ते कब्जा करन दी कोशिश करता है। हैलो, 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 हाँ जी, हाँ जी, मैं सुनया है अज दा जिहड़ा मुद्दा है। कौन बोल रहे वीर जी? मैं जी अपने सुरेंद्र सिंह चौहान क्लीवलैंड तो बोल रहा हां। हाँ जी वीर जी, हुक्म करो जी। ओ गल है लांबा जी के अजी मनजीत सिंह जी एक बारी मिले से अमृतसर। हाँ जी, हाँ जी, गल है भी इस वेले जिहड़ा फॉर्म है वो कंप्लीट ठीक नहीं लगदा। अच्छा जी, ठीक है, प्रेजेंट हालात के मुताबिक जी कई नवे दिहाड़ी गुरु बने हैं। हाँ जी, लोगों की बहुत फॉलोइंग है उन्होंने वास्ते। जी जी, ते इन इस फॉर्म के मुताबिक वो लोग अपने एसटीपीस के कंट्रोल दे विच आ सकते हैं। ठीक है, ठीक, वेरी क्लीयर जी अपनी डेफिनेशन है रैत मर्यादा की। हाँ जी, हाँ जी, उन्हें फॉलो करना चाहिए। नहीं, ये बैक क्लीयर कर दें, ये फॉर्म बिल्कुल उस दे विच क्लीयर लिखा है कि स्टैचूटरी फॉर्म है, उहदे विच क्लीयर है, उहदे विच कोई दुबधा नहीं, पर जे अगर तब्दीली चाहीदी है तो उहदे विच कोई इतराज़ भी नहीं हैगा, उस दे लई वक्खरा फॉरम है। पर एक कानून की प्रक्रिया होंदी है कि जदों इलैक्शन प्रोसैस स्टार्ट हो जाए उस तों बाद नहीं हो सकता होंदा। पर इहदे बाबत काफ़ी देर से इसकी चर्चा चल रही है। जी जी जी, फॉर्म जिहड़ा है उहदे विच तां आपां नूं भी नहीं समझ नहीं आया कि उह जिहड़ा प्रोहिबिट कीता उह पता नहीं कीड़ी चीज़ बात कह रहे हैं। अच्छा अच्छा, ठीक है, असीं इस नूं फिर कोशिश करांगे होर स्पष्ट कर दईए। मैं अपनी तरफों तां कीती सी कोशिश, ताकि फॉर्म भी साढ़े कोल है, उन्हां नाल पहले भी गल हुई है, सो साडी कोशिश होएगी इस नूं होर एक वक्रे प्रोग्राम विच तुहाडे तक जरूर। जी हाँ जी हाँ, बहुत सीरियस है और साडा सांझा है, किसी एक व्यक्ति का या किसी एक संस्था का नहीं है, बहुत तड़े का नहीं है। धन्यवाद जी, जी जी, धन्यवाद तुहाडा, शुक्रिया जी। हैलो, हैलो, हाँ जी, अप्रैल 2003 विच जिहड़ा अनाउंसर कैलेंडर नूं बड़ी गुप्त तरीके नाल मैं कीता गया सी। जी, मैं आप नूं कह दिया, दस दिया, उस दिन दी ट्रिब्यून दी रिपोर्ट है कि अज कृपाल सिंह जी बडूंगर ने कीता, पर इस नूं बहुत ही गुप्त रखा गया, ये उस दिन दी रिपोर्ट है। साडा जिहड़ा भी कोई भी प्रोग्राम है तत्थां ते आधारित है, ये कोई फिक्शन नहीं है। असीं जी जी, मैं बेनती करना चाहुंदा कि 27 मार्च 2003 नूं श्रोमणी गुरुद्वारा प्रबंधक कमेटी ने दे जनरल उसने इस नूं पास कीता सी। जी जी, उस तों अगले दिन पंज प्यारां ने इस नूं मंजूरी दित्ती सी। जी, मीडिया दा तुसीं वी संबंधित है ते असीं तां नहीं चलो सी, पर सानूं पता लग गया सी कि 14 अप्रैल दी विसाखी नूं इह तलवंडी साबो तों कैलेंडर रिलीज होणा सी। सानूं पहला पता लग चुका सी ते तुहानूं वी पता ही होगा, सारिआं नूं होगा। साडी तुहाडा जिहड़ा नुक्ता है बहुत अहम है, इह तत्थां दी गल है, साडी कोशिश है, असीं गल कीती है बडूंगर साहब नूं वी असीं लाइन ते लियावांगे ताकि वो सारी गल नूं स्पष्ट करनगे। जी, बहुत बहुत धन्यवाद तुहाडा, शुक्रिया, वाहिगुरू जी फतेह। हैलो, हैलो, हाँ जी, हाँ जी, कौन बोल रहे जी? हैलो, हाँ जी, मैं जी मनिंदर सिंह बोल रहे हैं जी। वाहिगुरू जी की फतेह मनिंदर सिंह जी, हुक्म करो। हाँ, तुसी टीवी दी आवाज बंद करके करो, समा समाप्त है, ਤੁਸੀਂ ਗੱਲ ਕਰੋ ਤਾਂ ਕਿ ਤੁਹਾਡੀ ਗੱਲ ਅਸੀਂ ਸੁਣ ਸਕੀਏ। ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਨਿੰਦਰ ਸਿੰਘ ਜੀ, ਦੱਸੋ, ਹੁਕਮ ਕਰੋ। ਅੱਛਾ ਜੀ, ਮੈਂ ਜੀ ਸੁਣ ਰਿਹਾ ਸੀ ਕਲਕੱਤਾ ਸਾਹਿਬ ਦੇ ਪੁਆਇੰਟ ਜਿਹੜਾ ਸੁਣ ਰਿਹਾ ਸੀ ਕਿ ਵੋਟ ਵਾਸਤੇ ਸਿੱਖ ਹੋਣਾ ਚਾਹੀਦਾ ਹੈ। ਜੀ, ਮਤਲਬ ਵੀ ਧੂਮਪਾਨ ਵਾਲਾ ਜਾਂ ਸਿਗਰਟ ਪੀਣ ਵਾਲਾ ਬੰਦਾ ਨਹੀਂ ਹੋਣਾ ਚਾਹੀਦਾ। ਲਾਂਬਾ ਸਾਹਿਬ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਇੱਥੇ ਮੈਂ ਅਮਰੀਕਾ 'ਚ ਹਾਂ ਤਾਂ ਅਮਰੀਕਾ 'ਚ ਅਗਰ
एक बंदा सिगरट वाला गुरुद्वार की कमेटी का मैंबर हो सकता, तो मेरे ख्याल से शरणा साहब को इतराज नहीं होना चाहिए कि वो अपना वोट नहीं पा सकता जी। कौन, सिगरट पीण वाला? सिगरट पीण वाला बंदा अगर एक गुरुद्वार की कमेटी का मैंबर हो सकता तो फिर वोट पाने विच की हर्ज हैगा? ये इन्हों मतलब ये चीज सोचनी चाहिए, पहला सानू गुरुद्वार कमेटियां नु सुधारना चाहिए, बाद च ठीक है। गल ये है तुहाडा साडा समा इजाजत नहीं दिंदा, असी बिल्कुल बहुत बहुत धन्यवाद, शुक्रिया, थैंक यू। हैलो, सो साडा समा समाप्त है, तुसी सानू अपने विचार जो हैं ईमेल कर सकते हो info@jaspanjabi.com lamba@jaspanjabi.com। बहुत बहुत धन्यवाद।